ਸੋ ਹੈਲੋ एवरीवन ਜੋ ਮੇਰੀ ਵੀਡੀਓ ਦੇਖਦੇ ਪਏ ਨੇ ਤੋਂ ਮੈਂ ਸਭ ਤੋਂ ਪਹਿਲਾਂ ਤਾਂ ਯਾਰ ਲਵ ਯੂ ਲੋਟ ਕਹਿਣਾ ਚਾਹੁੰਦਾ ਉਹਨਾਂ ਲੋਕਾਂ ਨੂੰ ਜੋ ਚੈਨਲ ਸਬਸਕ੍ਰਾਈਬ ਕਰਦੇ। ਵੈਸੇ ਮੈਂ ਤੁਹਾਨੂੰ ਦੱਸਦਾ ਕਿ ਵੀ ਮੇਰੇ ਸਬਸਕ੍ਰਾਈਬਰਸ ਵਗੈਰਾ ਇੰਨੇ ਜ਼ਿਆਦਾ ਨਹੀਂ ਹੈਗੇ, ਠੀਕ ਹੈ, ਬਟ ਜਿੰਨੇ ਵੀ ਹੈਗੇ ਨਾ ਮੈਨੂੰ ਮੈਸੇਜ ਵਗੈਰਾ ਕਰਦੇ ਆ ਇੰਸਟਾਗ੍ਰਾਮ ਤੇ ਡੀਐਮ ਵਗੈਰਾ ਆਇਆ ਹੁੰਦਾ ਜਾਂ ਕਮੈਂਟ ਵਗੈਰਾ ਆਏ ਹੁੰਦੇ, ਤੋਂ ਬਸ ਉਹਨਾਂ ਨੂੰ ਲਵ ਯੂ ਲੋਟ ਕਹਿਣਾ ਚਾਹੁੰਦਾ, ਠੀਕ ਹੈ। ਅੱਜ ਦਾ ਟੌਪਿਕ ਤੇ ਅੱਜ ਦੀ ਵੀਡੀਓ ਇਹ ਹੋਊਗੀ ਕਿ ਅੱਜ ਆਪਾਂ ਬਾਬੇ ਦੇ ਜਾਣਾ, ਮਾਤਾ ਦੇ ਜਾਣਾ ਤੇ ਭੂਆ ਨੂੰ ਮਿਲ ਕੇ ਆਉਣਾ ਵਾ। ਉਹਦਾ ਰੀਜ਼ਨ ਇਹ ਹੈ ਕਿ ਬਈ ਆਪਾਂ ਨਾ ਭਰਾ ਦਾ ਬਾਹਰਲਾ ਕੰਮ ਬਣਾਉਂਦੇ ਸੀ ਤੇ ਬਾਹਰਲਾ ਕੰਮ ਭਰਾ ਦਾ ਬਣ ਗਿਆ 90% ਬਣ ਗਿਆ, ਬਸ ਵੀਜ਼ੇ ਦੀ ਵੇਟ ਹੈ, ਠੀਕ ਆ। ਉਹ 10 ਤੋਂ 15 ਦਿਨਾਂ ਦੇ ਵਿੱਚ ਰਿਜ਼ਲਟ ਮਿਲ ਜਾਣਾ ਵਾ ਆਪਾਂ ਨੂੰ। ਉਸ ਤੋਂ ਬਾਅਦ ਜਿੰਨੀ ਜਲਦੀ ਹੋ ਸਕੇ ਆਪਣਾ ਤਾਂ ਇਹੀ ਹੈ ਕਿ ਆਪਾਂ ਭਰਾ ਨੂੰ ਬਾਹਰ ਭੇਜ ਦੇ, ਬਿਕੋਜ਼ ਇੰਡੀਆ ਦੇ ਕੀ ਹਾਲਾਤ ਹੋ ਰਹੇ ਨੇ ਸਾਰਿਆਂ ਨੂੰ ਪਤਾ ਵਾ, ਠੀਕ ਆ। ਤੇ ਬਸ ਮੈਂ ਜ਼ਿਆਦਾ ਕੁਛ ਨਹੀਂ ਕਹੂੰਗਾ ਹੈਗਾ, ਬਸ ਸਹੀ ਆ, ਸਭ ਕੁਛ ਸਹੀ ਆ ਰਿਹਾ ਵਾ। ਤੇ ਬਾਬੇ ਦੇ ਜਾ ਕੇ ਆਉਂਦੇ ਆ, ਮਾਤਾ ਦੇ ਜਾ ਕੇ ਆਉਂਦੇ ਆ, ਥੈਂਕ ਯੂ ਕਰਕੇ ਆਉਂਦੇ ਆ ਤੇ ਭੂਆ ਨੂੰ ਮਿਲ ਕੇ ਆਉਂਦੇ ਆ, ਠੀਕ ਆ। ਸੋ ਓਲਡ ਮੈਮਰੀ ਤੋਂ ਸਟਾਰਟ ਕਰਦੇ ਆ। ਆਈ ਹੋਪ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ। ਜੇ ਵੀਡੀਓ ਵਧੀਆ ਲੱਗੀ ਨਾ ਚੈਨਲ ਨੂੰ ਸਬਸਕ੍ਰਾਈਬ ਐਂਡ ਵੀਡੀਓ ਨੂੰ ਲਾਈਕ ਕਰਕੇ ਜਾਓ, ਠੀਕ ਆ। ਬਹੁਤ ਵਧੀਆ ਵਾ ਤੇ ਮੈਂ ਚੈੱਕ ਕਰਾਉਣਾ, ਇੱਥੋਂ ਵਿਊ ਬਹੁਤ ਸੋਹਣਾ ਆਉਂਦਾ ਪਿਆ। ਵੀਡੀਓ 'ਚ ਅੱਛਾ ਮੰਮੀ ਜੈ ਮਾਤਾ ਦੀ। ਹੋਰ ਫੇ
ਅਗਲੇ ਵਾਲਾ ਆਹ ਵਾਲਾ ਟਰਨ ਕਰ ਲਿਓ ਭਾਜੀ।